ਜਮਾ ਹੀ ਨਹੀਂ ਪਿੱਛੇ ਵਾਲੀ ਜੇ ਫੇਰ ਉਹੀ ਗੱਲ ਤਾਂ ਹੁਣ ਸਿੱਟ ਨਹੀਂ ਪੈਂਦੀ ਹੈ ਉਹਦੇ ਚ ਇਹ ਦੋ ਲੈ ਕੇ ਆਉਣਾ ਸੀ ਆ ਹੁੰਦਾ ਖੂਨ ਸਹੀ ਗੱਲ ਆ ਕੱਢ ਲਾ ਅੱਜ ਦੱਸ ਅੱਜ ਦੱਸ ਦੇ ਅੱਜ ਨਹੀਂ ਮੈਂ ਰੋਂਦੀ ਜਾ ਫਿਰ ਨਹੀਂ ਜੋਗੀਗਾ ਨਹੀਂ ਮੈਂ ਕਿਹਾ ਸੀ ਅੱਜ ਨਹੀਂ ਆ ਮਿਲਦਾ ਥੈਂਕ ਯੂ ਸੋ ਮਚ ਅੱਜ ਮਾਨੇ ਕਿਹੜਾ ਮਾਸਟਰ ਜੀ ਨੂੰ ਦਿਖਾ ਫਿਰ ਵੀਰਾ ਕਹਿੰਦੇ ਲੈਮ ਇਲੂਮੀਨੇਸ਼ਨ ਕਰਾ ਲਿਆ ਨਾ ਫਿਰ ਮੈਂ ਮਸਤ ਟਾਈਮ ਲੱਗ ਜੂ ਫਿਰ ਜਾਓ ਨਹੀਂ ਪਤਾ ਨਾ ਤਾਂ ਨਹੀਂ ਲੱਗਿਆ ਮਮਾ ਅੰਦਰ ਬੈਠ ਕੇ ਕੀ ਗੱਲ ਕਰਦੀ ਹੈ ਹੀ ਨਹੀਂ ਸੀ ਮੈਂ ਘਰੇ ਉਦੋਂ ਤੁਹਾਨੂੰ ਐ ਲੱਗਿਆ ਹਾਏ ਮਾਸੀ ਦੀ ਵੀ ਪਲਾਨ ਸੀ ਰੱਖ ਦੋ ਮਾਸੀ ਇੱਕ ਸਾਈਡ ਤੇ ਰੱਖ ਦੋ ਤੁਸੀਂ ਵੀ ਮੰਮਾ ਤਾਂ ਰੋ ਪਏ ਵੀਰੇ ਨੇ ਗਿਫਟ ਦਿੱਤਾ ਭਾਈ ਹੁਣ ਬਣਾਉਗੀ ਕਰ ਮੈਨੂੰ ਵੀਡੀਓਜ਼ ਔਰ ਮੇਰੀ ਐਂਟੀ ਲੈ ਲਓ ਨਾ ਵੀ ਹਾਂ ਤੁਹਾਨੂੰ ਐ ਨਹੀਂ ਲੱਗਿਆ ਮਮਾ ਅੰਦਰ ਬੈਠ आज तो मेरे व्लॉग स्टार्ट हो गया तो किड्डा सोना आई अंदर लो भी करमन दे फोन तो होन के व्लॉग स्टार्ट ਨਵਾਂ ਡਾਂਸ ਪਿੱਦੀ किद्दी किद्दी ਅੱਗੇ ਡੱਡਾ ਲਾੜੂ ਨਹੀਂ ਫਿਕਰੀ ਗਈ ਨਹੀਂ ਫਿਕਰੀ जमा कुकरी है नहीं ਜਮਾ ਹੀ ਨਹੀਂ ਚਲੋ ਬਾਏ ਬਾਏ मोटू बाय